वेलकम चढ़ते पंजाब दी वीरां नूं प्यार भरा सति श्री अकाल। ते अज वीरां वास्ते जी एक बड़ी जबरदस्त असीं वीडियो लैके आए शहीद भाई मिथा सिंह जी, जिहड़े 1984 दे विच शहीद हो गए सी। बड़ी जबरदस्त वीडियो है, तुसीं लाजमी वाच करो। स्टोरी है ते इहदे विच सानूं पता लगेगा जी साढ़े जिहड़े वीर शहीद होए ने उहनां ने किस मुकाम हासिल किया, वह किस तरह भिंदरा वाले दे जत्थे विच शामिल होए, वो इन्हां दी बड़ी दिलचस्प कहानी है। इहनूं लाजमी वाच करो ते इंशाल्लाह वीडियो दे एंड ते फिर वीरां नाल करां डिस्कस। जिहड़े नवें वीर आए ने साडे चैनल सबसक्राइब लाजमी कर लो ते लाइक लाजमी कर दिया जी। सो स्टार्ट करने देखने वीरां नाल। वाहिगुरू जी का खालसा, वाहिगुरू जी की फतेह। अज आप संगतां दे नाल अरदास शहीद भाई मथुरा सिंह जी बारे आप जीआं दे नाल सांझ पावेगा। धर्म युद्ध मोर्चे दौरान सन 1984 मार्च के दिनों में संत जरनैल सिंह जी खालसा भिंडरां वाले महापुरख गुरु रामदास लंगर की दूजी मंजिल उपर सिख संगतां दे भारी इकट्ठ नूं संबोधन कर रहे सन। सिख संगतां दे भारी इकट्ठ विचों एक सिख बीबी उठ के स्टेज ते पहुँच के संत जरनैल सिंह जी खालसा नूं आखण लगी, संत जी मैं अपना पुत्तर तुहाडे जथे विच भर्ती करवाउणा चाहुंदी हाँ। संत जी कहन लगे, बीबी जिवें तेरी खुशी होवे छड जा। बीबी फिर कहन लगी, संत जी मैं अपना पुत्तर तुहाडे खास जथे विच भर्ती करवाउणा है। संत जरनैल सिंह जी खालसा कहन लगे, बीबी मैं कोई अपने जथे विच सिंघां दी भर्ती कद मिण के जां छाती मिण के जां उम्र दी गिणती मिणती नाल नहीं करदा, जिहड़ा सिंघ रहना चाहे उह रहि सकदा है। इत्थे अन्ना लंगड़ा लूला काणा सब रहि सकदे हन, अन्ना नलका गीड़ी जाऊ सिख संगतां जल छकी जाणगियां, काणा भांडे मांजी जाऊ लंगर विच सेवा करी जाऊ, गुरबाणी संथिया लै के गुणी ज्ञानी बन के सिख धर्म का प्रचार करी जाएगा। जे अणखीला बहादुर होऊ तां सिखी विरोधी हाकमां तों अपने बणदे हक्कां लई सिख संघर्ष विच जूझ के दुष्टां दी सोध सुदाई करेगा। जे गदार निकलिया तां चार संगतां शहीद करवावेगा ही। संत जी फिर कहण लगे, बीबी पक्के जथे विच मैं उस सिंघ नूं ही शामिल करदा हाँ जिहड़ा बाहर फिरदे टोपियां वाले CRP वालियां तों स्टेन गन खोह के लियावे। ये बचन सुन के बीबी चुप कर गई। सिख संगतां दे भारी इकट्ठ विचों एक सिंघ ने बोले सो निहाल दा जयकारा गजाया। सिख संगतां वल्लों सति श्री अकाल दे जयकारे नाल हाल गूंज उठिया। सिख संगतां ने संतां दा बचन पूरा करन दा फैसला कर लिया। इस इकट्ठ विच ही भाई हरविंदर सिंह 18-19 साल दा मुछ फुट गभरू पिंड चोड़ा मदरा जिला गुरदासपुर का नौजवान अपने संगी साथी सज्जणा मित्रां नाल श्री दरबार साहिब के दर्शन दिदारे अते संत जरनैल सिंह जी खालसा भिंडरां वालियां दे दर्शन करन अते विचार सुनने लई बैठा होया सी। भाई हरविंदर सिंह जी ने संत जरनैल सिंह जी के बचना उत्ते फुल चढ़ाउण दा फैसला कर लिया। भाई हरविंदर सिंह जी संगत विचों उठ के बाहर शहर के बाज़ार नूं निकल गए ते घंटा घर चौंक अमृतसर विच पहुँच गए, जिथे CRP दे जवान बाज़ार विच 50-50 फुट ते सरकार ने तैनात किए हुए सन। भाई हरविंदर सिंह ने घंटा घर चौंक विच तैनात CRP दे जवान दे नेड़े जाके सिपाही दीआं खुच्चां विच इतनी जोर दी ठुड्डा मारिया कि सिपाही मूँह पार डिग पिया। भाई हरविंदर सिंह ने मौका संभालिया, सिपाही दी स्टेन गन खोह के भज के श्री दरबार साहिब दीआं परिक्रमा विच जा बड़िया। भाई हरविंदर सिंह ने स्टेन गन लिजा के संत जरनैल सिंह जी खालसा जी दे अगे रख दित्ती। सिंघां ने सत श्री अकाल दे जयकारियां नाल भाई हरविंदर सिंह दा स्वागत किया। संत जरनैल सिंह जी खालसा ने भाई हरविंदर सिंह नूं जथे दे विच पंज प्यारियां पासों अमृत छका के इस दा नां भाई मथुरा सिंह रखिया। इहो भाई मथुरा सिंह दा वैद्या कांड ਦੇ ਸਮੇਂ ਸਰਕਾਰ ਹਿੰਦੁਸਤਾਨ ਨੇ 1986-87 ਵੇਲੇ ਸਿਰ ਦਾ ਇਨਾਮ 14 ਲੱਖ ਰੁਪਏ ਰੱਖਿਆ। ਭਾਰਤ ਸਰਕਾਰ ਦੀਆਂ ਖੁਫੀਆ ਏਜੰਸੀਆਂ ਭਾਈ ਮਥੁਰਾ ਸਿੰਘ ਦੀਆਂ ਬਹਾਦਰੀ ਵਾਲੀਆਂ ਕਾਰਵਾਈਆਂ ਤੋਂ ਇਤਨਾ ਭੈਭੀਤ ਹੋਈਆਂ ਸਨ, ਨਾਕਾਮ ਵੀ ਰਹੀਆਂ ਕਿ ਇਹ ਭਾਈ ਮਥੁਰਾ ਸਿੰਘ ਅਸਲ ਵਿੱਚ ਹੈ ਕੌਣ ਅਤੇ ਕਿੱਥੋਂ ਦਾ ਰਹਿਣ ਵਾਲਾ ਹੈ। ਮਥੁਰਾ ਸਿੰਘ ਦੀ ਸ਼ਹੀਦੀ ਤੱਕ ਵੀ ਪਤਾ ਨਹੀਂ ਚੱਲ ਸਕਿਆ ਕਿ ਭਾਈ ਮਥੁਰਾ ਸਿੰਘ ਕਿੱਥੋਂ ਦੇ ਰਹਿਣ ਵਾਲੇ ਸਨ, ਕਿ ਇਹਨਾਂ ਦੇ ਪਿਤਾ ਦਾ ਨਾਂ ਕੀ ਸੀ ਅਤੇ ਇਹਨਾਂ ਦਾ ਪਰਿਵਾਰ ਕੌਣ ਹੈ। ਹਿੰਦੁਸਤਾਨ ਸਰਕਾਰ ਵੱਲੋਂ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਅਤੇ ਹੋਰ 40 ਗੁਰਧਾਮਾਂ ਉੱਪਰ ਕੀਤੀ ਗਈ ਜੂਨ 1984 ਦੀ ਤੋਪਾਂ ਟੈਂਕਾਂ ਨਾਲ ਫੌਜੀ ਕਾਰਵਾਈ ਸਿੱਖਾਂ ਦੀ ਕਤਲੇਆਮ ਸਮੇਂ ਭਾਈ ਹਰਵਿੰਦਰ ਸਿੰਘ ਉਰਫ ਭਾਈ ਮਥੁਰਾ ਸਿੰਘ ਜੀ
ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਬਾਹਰ ਸਨ। ਜੂਨ 1984 ਦੀ ਘੱਲੂਘਾਰਾ ਫੌਜੀ ਕਾਰਵਾਈ ਸਿੱਖ ਕਤਲੇਆਮ ਨੇ ਭਾਈ ਮਥੁਰਾ ਸਿੰਘ ਉੱਤੇ ਬੜਾ ਡੂੰਘਾ ਅਸਰ ਪਾਇਆ। ਭਾਈ ਮਥੁਰਾ ਸਿੰਘ ਨੇ ਜੂਨ 1984 ਤੋਂ ਬਾਅਦ ਆਪਣੇ ਸਾਥੀ ਸਿੰਘਾਂ ਨੂੰ ਜਥੇਬੰਦ ਕੀਤਾ। ਭਾਈ ਮਥੁਰਾ ਸਿੰਘ ਝੂਰਨ ਰੋਣ ਦੀ ਥਾਂ ਸਿੱਖ ਕੌਮ ਦੀ ਆਜ਼ਾਦੀ ਲਈ ਸੰਘਰਸ਼ ਕਰਨ, ਸਿੱਖੀ ਵਿਰੋਧੀ ਖੂਨੀ ਹਥਿਆਰਿਆਂ ਨੂੰ ਸੋਧਣ ਲਈ ਸਾਥੀ ਸਿੰਘਾਂ ਨੂੰ ਤਿਆਰ ਕਰਕੇ ਮੈਦਾਨ ਵਿੱਚ ਨਿਤਰਿਆ। ਸਿੱਖ ਸੰਘਰਸ਼ ਲਈ ਹਥਿਆਰਬੰਦ ਘੋਲ ਦੀ ਤਿਆਰੀ ਕੀਤੀ ਅਤੇ ਅਮਲੀ ਤੌਰ 'ਤੇ ਕੰਮ ਕਰਨਾ ਸ਼ੁਰੂ ਕੀਤਾ। ਭਾਈ ਮਥੁਰਾ ਸਿੰਘ ਨੇ ਭਾਈ ਮਨਵੀਰ ਸਿੰਘ ਚਹੇੜੂ, ਭਾਈ ਚਰਨਜੀਤ ਸਿੰਘ ਚੰਨੀ, ਭਾਈ ਜਰਨੈਲ ਸਿੰਘ ਹਲਵਾਰਾ, ਭਾਈ ਹਰਜਿੰਦਰ ਸਿੰਘ ਜਿੰਦਾ ਅਤੇ ਆਦਿ ਖਾੜਕੂ ਯੋਧਿਆਂ ਸੂਰਬੀਰਾਂ ਦੇ ਨਾਲ ਰਲ ਕੇ ਸਿੱਖ ਸੰਘਰਸ਼ ਨੂੰ ਇੱਕ ਨਵੇਂ ਸਿਰਿਓਂ ਤੋਰਿਆ। ਸਭ ਤੋਂ ਪਹਿਲਾਂ ਜਨਰਲ ਭਾਈ ਲਾਭ ਸਿੰਘ ਪੰਜਵੜ ਨੂੰ ਜਲੰਧਰ ਕਚਹਿਰੀਆਂ ਵਿੱਚੋਂ ਛੁਡਾ ਕੇ ਕਈ ਪੁਲਿਸ ਵਾਲਿਆਂ ਨੂੰ ਗੱਡੀ ਚੜ੍ਹਾਇਆ। ਇਸ ਤੋਂ ਬਾਅਦ ਜੇਲ੍ਹਾਂ ਦੇ DG ਕਟੋਚ ਨੂੰ ਚੰਡੀਗੜ੍ਹ ਵਿੱਚ ਸੋਧਿਆ। ਇਸ ਤੋਂ ਬਾਅਦ ਫਿਰ ਦਿੱਲੀ ਦੰਗਿਆਂ ਦੇ ਦੋਸ਼ੀ ਲਲਿਤ ਮਾਕਨ MP ਨੂੰ ਦਿੱਲੀ ਵਿੱਚ ਉਹਨਾਂ ਦੇ ਘਰ ਦੇ ਵਿੱਚ ਹੀ ਵੜ ਕੇ ਕਤਲ ਕਰ ਦਿੱਤਾ। ਦਿੱਲੀ ਦੰਗਿਆਂ ਦੇ ਦੋਸ਼ੀ ਅਰਜਨ ਦਾਸ MP ਨੂੰ ਦਿੱਲੀ ਵਿੱਚ ਹੀ ਕਤਲ ਕਰਕੇ ਦਿੱਲੀ ਦੰਗਿਆਂ ਦਾ ਬਦਲਾ ਲਿਆ ਗਿਆ। ਗੁਜਰਾਤ ਦੀ ਅਹਿਮਦਾਬਾਦ ਪੁਲਿਸ ਤੋਂ ਭਾਈ ਹਰਜਿੰਦਰ ਸਿੰਘ ਜਿੰਦਾ ਨੂੰ ਛਡਾਇਆ। ਭਾਈ ਮਥੁਰਾ ਸਿੰਘ ਦੀਆਂ ਪੂਰੇ ਹਿੰਦੁਸਤਾਨ ਅੰਦਰ ਖਾੜਕੂ ਦਲੇਰਾਨਾ ਕਾਰਵਾਈਆਂ ਦਾ ਤਹਿਲਕਾ ਮੱਚ ਗਿਆ। ਅਤੇ ਹੁਣ ਆਪ ਜੀ ਦੇ ਨਾਲ ਗੱਲ ਕਰਾਂਗੇ ਕਿ ਭਾਈ ਮਥੁਰਾ ਸਿੰਘ ਜੀ ਦੀ ਗ੍ਰਿਫਤਾਰੀ ਕਿਸ ਤਰ੍ਹਾਂ ਹੋਈ ਅਤੇ ਸ਼ਹੀਦੀ ਕਿਸ ਤਰ੍ਹਾਂ। 30 ਜੂਨ 1987 ਨੂੰ ਥਾਣਾ ਜੰਡਿਆਲਾ ਗੁਰੂ ਦੇ ਪਿੰਡ ਰਾਮਪੁਰਾ ਸਰਦਾਰ ਗਿਆਨ ਸਿੰਘ ਦੇ ਘਰ ਜੰਡਿਆਲਾ ਗੁਰੂ ਪੁਲਿਸ ਦੇ ਇੰਸਪੈਕਟਰ ਹਰਚਰਨ ਸਿੰਘ ਸੂਰੀ ਨੇ ਪੁਲਿਸ ਪਾਰਟੀ ਨਾਲ ਛਾਪਾ ਮਾਰਿਆ। ਕਿਸੇ ਮੁਖਬਰ ਨੇ ਇਤਲਾਹ ਦਿੱਤੀ ਸੀ ਕਿ ਗਿਆਨ ਸਿੰਘ ਦੇ ਘਰ ਚੋਟੀ ਦਾ ਖਾੜਕੂ ਦਾ ਆਉਣਾ ਜਾਣਾ ਹੈ। ਪੁਲਿਸ ਪਾਰਟੀ ਸਿਵਲ ਕੱਪੜੇ ਸਿੰਘਾਂ ਦੇ ਭੇਸ ਵਿੱਚ ਸੀ। ਪੁਲਿਸ ਨੇ ਗਿਆਨ ਸਿੰਘ ਅਤੇ ਉਸ ਦੇ ਪਰਿਵਾਰ ਨੂੰ ਘਰ ਅੰਦਰ ਹੀ ਕੈਦ ਕਰ ਲਿਆ। ਜੋ ਵੀ ਕੋਈ ਪਿੰਡ ਦਾ ਬੰਦਾ ਸਰਦਾਰ ਗਿਆਨ ਸਿੰਘ ਦੇ ਘਰ ਕੰਮ ਧੰਦੇ ਜਾਂਦਾ, ਬੂਹਾ ਖੜਕਾਉਂਦਾ, ਪੁਲਿਸ ਵਾਲੇ ਬੂਹਾ ਖੋਲ੍ਹਦੇ, ਉਸ ਨੂੰ ਵੀ ਕੈਦ ਕਰ ਦਿੰਦੇ। ਜਦੋਂ ਕਈ ਬੰਦੇ ਗਿਆਨ ਸਿੰਘ ਦੇ ਘਰ ਗਏ, ਵਾਪਸ ਨਾ ਆਏ ਤਾਂ ਪਿੰਡ ਦੇ ਮੋਹਤਵਾਰ ਬੰਦੇ ਇਕੱਠੇ ਹੋ ਕੇ ਸਰਦਾਰ ਗਿਆਨ ਸਿੰਘ ਦੇ ਘਰ ਗਏ ਕਿ ਪਤਾ ਕੀਤਾ ਜਾਵੇ ਕਿ ਕੀ ਗੱਲ ਹੈ। ਤਾਂ ਪੁਲਿਸ ਨੇ ਮੋਹਤਵਾਰ ਬੰਦਿਆਂ ਨੂੰ ਵੀ ਅੰਦਰ ਹੀ ਕੈਦ ਕਰ ਲਿਆ। ਸ਼ਾਮ ਨੂੰ ਇੱਕ ਨੌਜਵਾਨ ਦਬੁਰਜੀ ਵਾਲੇ ਪਾਸਿਓਂ ਸਾਈਕਲ 'ਤੇ ਆਇਆ ਅਤੇ ਸਿੱਧਾ ਸਰਦਾਰ ਗਿਆਨ ਸਿੰਘ ਦੇ ਘਰ ਅੱਗੇ ਜਾ ਕੇ ਰੁਕਿਆ। ਨੌਜਵਾਨ ਨੇ ਬੂਹਾ ਖੜਕਾਇਆ ਅਤੇ ਪੁਲਿਸ ਸਿੰਘਾਂ ਦੇ ਭੇਸ ਵਿੱਚ ਸੀ, ਸੋ ਉਹਨਾਂ ਨੇ ਬੂਹਾ ਖੋਲ੍ਹਿਆ ਅਤੇ ਦਹਿਲੀਜ਼ਾਂ ਟੱਪਦੇ ਨੌਜਵਾਨ ਮਥੁਰਾ ਸਿੰਘ ਨੂੰ ਫੜ ਲਿਆ। ਪੁਲਿਸ ਘਰ ਦੇ ਮਾਲਕ ਗਿਆਨ ਸਿੰਘ ਅਤੇ ਭਾਈ ਮਥੁਰਾ ਸਿੰਘ ਨੂੰ ਜੀਭ ਵਿੱਚ ਸੁੱਟ ਕੇ ਨੂੜ ਕੇ ਥਾਣੇ ਲੈ ਗਈ। ਥਾਣੇਦਾਰ ਸੂਰੀ ਨੇ ਥਾਣੇ ਲਿਜਾ ਕੇ ਭਾਈ ਮਥੁਰਾ ਸਿੰਘ ਉੱਤੇ ਤਸ਼ੱਦਦ ਕਰਨਾ ਸ਼ੁਰੂ ਕਰ ਦਿੱਤਾ। ਸੂਰੀ ਭਾਈ ਮਥੁਰਾ ਸਿੰਘ ਤੋਂ ਵੱਡੇ ਤੋਂ ਵੱਡਾ ਭੇਦ ਪਾਉਣਾ ਚਾਹੁੰਦਾ ਸੀ ਅਤੇ ਸੂਰੀ ਨੂੰ ਆਪਣੀ ਦਰਿੰਦਗੀ 'ਤੇ ਮਾਣ ਸੀ। ਭਾਈ ਮਥੁਰਾ ਸਿੰਘ ਨੂੰ ਆਪਣੇ ਸਿਦਕ ਉੱਤੇ ਮਾਣ ਸੀ। ਭਾਈ ਮਥੁਰਾ ਸਿੰਘ ਨੇ ਕਿਹਾ ਕਿ ਸੂਰੀ, ਬਾਕੀ ਦੀਆਂ ਗੱਲਾਂ ਤਾਂ ਛੱਡ, ਤੂੰ ਮੈਨੂੰ ਮੇਰਾ ਨਾਂ ਹੀ ਪੁੱਛ ਲੈ। ਭਾਈ ਮਥੁਰਾ ਸਿੰਘ ਦਾ ਇਨਾਮ ਹਿੰਦੁਸਤਾਨ ਸਰਕਾਰ ਨੇ 14 ਲੱਖ ਰੁਪਏ ਰੱਖਿਆ ਹੋਇਆ ਸੀ। ਭਾਈ ਮਥੁਰਾ ਸਿੰਘ ਸਿੱਖ ਕੌਮ ਵਿਰੋਧੀ ਖੂਨੀ ਹਥਿਆਰਿਆਂ ਲਾਲਾ ਜਗਤ ਨਾਰਾਇਣ ਦੇ ਛੋਕਰੇ, ਰਮੇਸ਼ ਚੰਦਰ ਦਿੱਲੀ ਦੰਗਿਆਂ ਦੇ ਦੋਸ਼ੀ ਮਾਕਨ, ਅਰਜਨ ਦਾਸ MP, ਭਾਰਤੀ ਫੌਜ ਦੇ ਮੁਖੀ ਜਨਰਲ ਅਰੁਣ ਕੁਮਾਰ ਵੈਦਿਆ ਨੂੰ ਫੁੰਡਣ ਵਾਲਿਆਂ ਵਿੱਚੋਂ ਪ੍ਰਮੁੱਖ ਸੀ। ਹਰਚਰਨ ਸਿੰਘ ਸੂਰੀ ਨੇ ਭਾਈ ਮਥੁਰਾ ਸਿੰਘ ਉੱਤੇ ਬੜਾ ਤਸ਼ੱਦਦ ਕੀਤਾ। ਭਾਈ ਮਥੁਰਾ ਸਿੰਘ ਦੇ ਸਿਦਕ ਅੱਗੇ ਸੂਰੀ ਦੀ ਦਰਿੰਦਗੀ ਦੇ ਸਾਰੇ ਹਥਿਆਰ ਫੇਲ ਹੋ ਗਏ। ਇਸੇ ਰਾਤ 1 ਜੁਲਾਈ 1987 ਦਿਨ ਬੁੱਧਵਾਰ ਨੂੰ ਪਿੰਡ ਮਾਲੂਵਾਲ ਥਾਣਾ ਜੰਡਿਆਲਾ ਗੁਰੂ ਦੇ ਖੇਤਾਂ ਵਿੱਚ ਲਿਜਾ ਕੇ ਮੁਰਦਾ ਹਾਲਤ ਵਿੱਚ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ। ਅਗਲੇ ਦਿਨ ਅਖਬਾਰਾਂ ਵਿੱਚ ਭਾਈ ਮਥੁਰਾ ਸਿੰਘ ਦੇ ਮੁਕਾਬਲੇ ਵਿੱਚ ਮਾਰੇ ਜਾਣ ਅਤੇ ਪੁਲਿਸ ਦੀ ਬਹਾਦਰੀ ਦੀਆਂ ਖਬਰਾਂ ਲੱਗ ਗਈਆਂ। ਭਾਈ ਮਥੁਰਾ ਸਿੰਘ ਜੀ ਦੀ ਆਤਮਕ ਸ਼ਾਂਤੀ ਲਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼੍ਰੀ ਅਖੰਡ ਪਾਠ ਸਾਹਿਬ ਦਾ ਭੋਗ 10 ਜੁਲਾਈ 1987 ਦਿਨ ਸ਼ੁੱਕਰਵਾਰ ਨੂੰ ਭਾਈ ਮਥੁਰਾ ਸਿੰਘ ਦੇ ਜੱਦੀ ਪਿੰਡ ਚੋੜਾ ਮਦਰਾ ਨੇੜੇ ਸ਼੍ਰੀ ਹਰਗੋਬਿੰਦਪੁਰ ਜ਼ਿਲ੍ਹਾ ਗੁਰਦਾਸਪੁਰ ਵਿਖੇ ਪਾਇਆ ਗਿਆ। ਇਸ ਮਹਾਨ ਸ਼ਹੀਦੀ ਸਮਾਗਮ ਵਿੱਚ ਦਮਦਮੀ ਟਕਸਾਲ ਦੇ ਬਾਬਾ ਠਾਕੁਰ ਸਿੰਘ ਜੀ ਖਾਲਸਾ ਜਥੇ ਸਮੇਤ ਅਤੇ ਫੈਡਰੇਸ਼ਨ ਵਰਕਰਾਂ ਤੋਂ ਇਲਾਵਾ ਸਿੱਖ ਸੰਗਤਾਂ ਨੇ ਭਾਰੀ ਗਿਣਤੀ ਵਿੱਚ ਹਿੱਸਾ ਲੈ ਕੇ ਭਾਈ ਮਥੁਰਾ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਸੋ ਹਰਚਰਨ ਸਿੰਘ ਸੂਰੀ ਭਾਈ ਮਥੁਰਾ ਸਿੰਘ ਦੇ ਕਾਤਲ ਨੂੰ 11 ਫਰਵਰੀ 1990 ਵਿੱਚ ਖਾੜਕੂ ਸਿੰਘਾਂ ਨੇ ਟ੍ਰੇਨਿੰਗ ਸੈਂਟਰ ਫਿਲੌਰ 'ਚ ਉਸਦੇ ਸੌਣ ਵਾਲੇ ਮੰਜੇ ਹੇਠਾਂ ਬੰਬ ਬੰਨ ਕੇ ਉਡਾ ਦਿੱਤਾ ਸੀ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਸਟੋਰੀ। ਉਹ ਜਿਸ ਤਰ੍ਹਾਂ ਜੱਥੇ ਵਿੱਚ ਆਏ, ਉਹਨਾਂ ਦੀ ਬਹਾਦਰੀ ਦੇ ਕਿੱਸੇ, ਛੋਟੀ ਉਮਰ ਵਿੱਚ ਉਹਨਾਂ ਨੇ ਦਿੱਲੀ ਦੇ ਫਸਾਦਾਦ ਵਿੱਚ ਜਿਹੜਾ ਹੈਗਾ ਸੀ
मतलब लोग है सो उन्होंने किस तरह उन्होंने उन्होंने अंजाम तक पहुँचाया, जन्नत वासल किया वासल किया। तो उस तरह जिन्हें भी मतलब दंगे फसाद विच लोगों ने हिस्सा लिया सी गुजरात उन्होंने सारे उन्होंने किस तरह अंजाम पहुँचाया जी। भी तो किस तरह लगी तुम वीडियो, उम्मीद है सन तुम पसंद आई होगी। इंशाल्लाह वीडियो मैं लैके आवा फिर इस तरह की वीडियो, तो अभी इजाजत दियो, अल्लाह हाफिज़।